सुमा अथाह अगणत अतुल ज्यों बुलावह त्यों नानक दास बोले। सतनाम श्री वाहिगुरु साहिब जीओ नमस्तं सुइकै नमस्तं अनेकै नमस्तं अभूते नमस्तं सो एक परम सम्मान योग गुरु रूप खालसा साध संगत जीओ सरबत संगत रसना करो पवित्र रखो जी। वाहिगुरु जी का खालसा वाहिगुरु जी की फतेह। सरबंस दानी अमृत के दाते पंथ दे वाली धन गुरु गोबिंद सिंह जी महाराज आओ तिना दी पवित्र बाणी श्री मुखवाक बाणी श्री जाप साहब दी कथा विचार धन बाबा जवाहर दास जी के पवित्र स्थान उपर दबदबे टकसाल के मुखी संत बाबा हरनाम सिंह जी खालसा जी वालों गुरमत के प्रचार प्रसार वास्ते आरंभ की है। पिछले हफ्ते भजंग प्रयात शादियां अठ पौड़ियां तक कथा हो चुकी है। अगे नौवीं पौड़ी आरंभ होंदी है। आप संगत आसीस बख्शो कृपा करो अर्थ विचार गुरमत विचार करन दा जतन करिए। सतगुरु जी की फरमा रहे ने वाहिगुरु परमेश्वर की उस्तत करते ने ते उस्तत करते हुए उस दे पवित्र नाम आप जी उचारण करते हुए फरमाते ने नमस्तं सो एक नमस्तं अनेक वाहिगुरु परमेश्वर जिन्हां महापुरशां ने सेवा कीती सिमरन कीता सेवा सिमरन करदे नाल मन दी एकाग्रता कीती हिरदे नूं शुद्ध कीता जदों उन्हां दा मन एकाग्र हो गया ते उन्हां ने एक विलक्षण खेड वेखी एक परमात्मा ही हर थां ते बैठा है भावें देखण दे विच अनेकता आउंदी है रंगी रंगी भाती कर कर जिनसी माया वेखण दे विच इह अनेकता दिखदी है पर है एक ही हर जगह ते एक ही बैठा है। इस गल उत्ते बहुत जोर दिता है पर समझ जदों आई जदों सेवा सिमरत करके मन एकाग्र हो गया मन शुद्ध हो गया अज्ञानता का पर्दा लह गया फिर एक ही नजर आया हर जगह ते। हुण जिहड़ी धरी हर बिन अवर ना देखो कोई
कह दिता ओदा ते अर्थ हो गया भी एक ही है, ला इला एक ही है, ला शरीक दूजा नहीं है, कोई शरीक नहीं ओदा। अगे ला दिता सो ससे औकड़, कला एक नहीं है सो श्रेष्ठ भी है, सब तो उत्तम, ओदे वर्गा और कोई नहीं। जिहड़ा अगे ससा लाया ना, ससे दे थले औकड़ लाई है, वो दो गल्लां दी वाचक है, एक ते सुंदरता दी ते एक श्रेष्ठता दी। ओदे वर्गा सोहना भी कोई नहीं। कुर्बान कीता तिसे हबिटो जिन मोह मीठा लाया। जिहड़ी संसार दे विच सुंदरता मन नूं खिंचदी है, ये सुंदरता भी उस वाहिगुरु का ही एक परछावा है। सतगुरु जी ने बाणी दे विच बड़े प्रेम दे नाल ये पवित्र वचन अंकित किए ने। अखीरलियां जिहड़ियां चौपाइयां दोहरे ने कमाल ही है। जह तै महीप मन तन प्रफुल, सोभा बसंत जह तै प्रडुल, मन तन दुरंत खग मिरक महान, जह तै प्रफुल सुंदर सुजान। एक दे अगे लाया ससा, ससे थले लाई औंकड़, मैंने सोहना भी शब्द ते श्रेष्ठ भी सब तो, उत्तम भी सब तो। ऐसे वाहिगुरु सच्चे पातशाह जी नूं दसवें पातशाह कहिंदे नमस्तक, मेरी नमस्कार है। नमस्तम सो एक हुण एक दे अगे जिहड़ा ससा लाया इहदा एक होर अर्थ भी महापुरश करदे ने, गुणी जन विद्वान जन करदे ने। की कहिंदे ने, जिहड़े ससे थले औंकड़ लगी है जिथे ओह कहिंदी है भी सोहना भी ओह ही एक, श्रेष्ठ भी ओह ही एक। ते ससे थले औकड़ का एक भाव यह भी होता वा कि सब तो सूक्ष्म भी ओ ही है, बरीक महीन। सूक्ष्म का भाव पकड़ दे विच नहीं आने वाला, बाहरलियां इंद्रियां की पकड़ च नहीं आता। पंचदशी दे विच ते इत्थों तक लिखिया भी मन जिहड़ा है साडा वाल किन्ना बरीक हुंदा है, इस वाल का सौवां हिस्सा जे कोई कर सके ते इन्ना बरीक मन ही है। इत्थे बरीक का मतलब ये नहीं भी जिवें बरीक चीज हुंदी, बरीक मैंने पकड़ च नहीं आउंदा, क्यों परमेश्वर ते धर्म नहीं ना लागू हुंदा भी वह वड्डा वा के छोटा वा, मोटा वा के बरीक है, ये नहीं गलां लागू होंदियां। इत निर्गुण की गल चलनी पई, जे सरगुण की आऊगी उत्थे सारे धर्म लागू होणगे भी शरीर किदां दा सी। तां मन ही इन्ना बरीक है बंदे दा, मन ही नहीं जितया जांदा। जो कुछ आ बंदे दी कल्पना च, कदी ज्ञान कदी ध्यान कदी वराग कदी प्रेम कदी काम कदी क्रोध, सब मन च ही है। मन तो अगे जो है उहदे विच कुछ भी नहीं है, वो एक अवस्था बस स्थिर है, वो नहीं बदलता, बाकी सारी दिहाड़ी ध्यान बदलता रहिंदा है। तां महाराज की कहिंदे ने, वाहिगुरु परमेश्वर पकड़ च नहीं आउंदा, इस करके सो सूक्ष्म है सब तो, वो एक सूक्ष्म है।
ਇਹ ਗੱਲ ਗੁਰਬਾਣੀ ਵਿੱਚ ਵੀ ਲਿਖੀ ਸੱਚੇ ਪਾਤਸ਼ਾਹ ਨੇ ਹਰ ਜੀ ਸੂਖਮ ਅਗਮ ਹੈ ਕਿਤ ਵਿਦ ਮਿਲਿਆ ਜਾ ਵਾਹਿਗੁਰੂ ਸੂਖਸ਼ਮ ਹੈ ਅਗਮ ਅਗੋਚਰ ਹੈ ਪ੍ਰਸ਼ਨ ਕੀਤਾ ਹੈ ਧੰਨ ਗੁਰੂ ਅਮਰਦਾਸ ਸਾਹਿਬ ਨੇ ਮੈਂ ਕਿੱਦਾਂ ਮਿਲਾ ਤਾਂ ਇਸ ਤਰ੍ਹਾਂ ਮਹਾਂਪੁਰਸ਼ ਅਰਥ ਕਰਦੇ ਨੇ ਜਾਂ ਫਿਰ ਇੱਕ ਹੋਰ ਅਰਥ ਕੀਤਾ ਨਮਸਤੰ ਸੋ ਇੱਕ ਇੱਕ ਕਦੋਂ ਹੋਇਆ ਹੁਣ ਤੇ ਅਨੇਕਤਾ ਦੇਖਦੀ ਪਈ ਹੈ ਬਾਹਰ ਦੇਖੋ ਨਾ ਕਿੰਨੇ ਤਰ੍ਹਾਂ ਦਾ ਸੰਸਾਰ ਹੈ ਕੋਈ ਵੀ ਇੱਕ ਦੂਜੇ ਨਾਲ ਰਲਦਾ ਨਹੀਂ ਖੇਡ ਹੈ ਰੱਬ ਦੀ ਇੱਕ ਹੁੰਦਾ ਵਾ ਪਰ ਕਦੋਂ ਪਰਲੇ ਕਾਲ ਚ ਜਦੋਂ ਸਾਰਾ ਸੰਸਾਰ ਖਤਮ ਹੋ ਜਾਂਦਾ ਅਰਬਤ ਦਰਬਤ ਧੁੰਦੂ ਕਾਰਾ ਉਸ ਸਮੇਂ ਫਿਰ ਸਾਰੇ ਸੰਸਾਰ ਨੂੰ ਆਪਣੇ ਚ ਲੈ ਕਰਕੇ ਇੱਕ ਰੂਪ ਚ ਸਥਿਤ ਹੁੰਦਾ ਹੈ ਉੱਥੇ ਇੱਕੋ ਇੱਕ ਹੀ ਵੱਜਦਾ ਬਸ ਇਸ ਕਰਕੇ ਸੂ ਅੱਗੇ ਲਾਇਆ ਵੀ ਇੱਕੋ ਇੱਕ ਹੀ ਵੱਜਦਾ ਹੈ ਐਸੇ ਵਾਹਿਗੁਰੂ ਨੂੰ ਐਸੇ ਪਰਮੇਸ਼ਰ ਨੂੰ ਮਹਾਰਾਜ ਕਹਿੰਦੇ ਨਮਸਕਾਰ ਹੈ ਨਮਸਤੰ ਅਨੇਕ ਹੁਣ ਉਹੋ ਹੀ ਵਾਹਿਗੁਰੂ ਜਿਹੜਾ ਸੰਸਾਰ ਬਣਨ ਤੋਂ ਪਹਿਲਾਂ ਇੱਕੋ ਇੱਕ ਸਰੂਪ ਦੇ ਵਿੱਚ ਸਥਿਤ ਸੀ ਇੱਕ ਹੀ ਸੀ ਜੀਵਾਂ ਦੇ ਕਰਮਾਂ ਦਾ ਫਲ ਦੇਣ ਵਾਸਤੇ ਧਾਰਮਿਕ ਗ੍ਰੰਥਾਂ ਜਿਸ ਤਰ੍ਹਾਂ ਲਿਖਿਆ ਹੈ ਕਿ ਜੀਵਾਂ ਦੇ ਕਰਮਾਂ ਦਾ ਫਲ ਦੇਣ ਵਾਸਤੇ ਉਹਦੇ 'ਚ ਇੱਛਾ ਪੈਦਾ ਹੋਈ ਕਿ ਇੱਕ ਤੋਂ ਹੁਣ ਮੈਂ ਅਨੇਕਾਂ ਰੂਪ ਹੋ ਜਾਂਦਾ ਤਾਂ ਸੰਸਾਰ ਬਣਨਾ ਆਰੰਭ ਹੋਇਆ ਜਿਹੜੀ ਸੰਸਾਰ ਬਣਨ ਵਾਲੀ ਗੱਲ ਹੈ ਇਹ ਸਭ ਤੋਂ ਸੋਹਣੀ ਗੁਰਬਾਣੀ 'ਚ ਲਿਖੀ ਬਾਕੀ ਜਿੰਨੀਆਂ ਕਲਪਨਾ ਕੀਤੀਆਂ ਨੇ ਸਾਇੰਸ ਉਹਦੀਆਂ ਧੱਜੀਆਂ ਡਾਉਂਦੀਆਂ ਕਿਸੇ ਨੇ ਕਲਪਨਾ ਕੀਤੀ ਵੀ ਹਫ਼ਤੇ 'ਚ ਦੁਨੀਆਂ ਬਣੀ ਐਤਵਾਰ ਫਿਰ ਰੱਬ ਥੱਕ ਗਿਆ ਉਹਨੇ ਆਰਾਮ ਕਰਨਾ ਸੀ ਇਸ ਕਰਕੇ ਐਤਵਾਰ ਸੁੱਤੇ ਰਹਿੰਦੇ ਕਿਸੇ ਨੇ ਕਲਪਨਾ ਕੁਝ ਕੀਤੀ ਕਿਸੇ ਨੇ ਕੁਝ ਕੀਤੀ ਬਾਈਬਲ 'ਚ ਲਿਖਿਆ ਵੀ ਧਰਤੀ ਚਪਟੀ ਹੈ ਪੁਰਾਣਾਂ ਦੇ ਵਿੱਚ ਲਿਖਿਆ ਵਾ ਵੀ ਚੰਦਰਮਾ ਜਿਹੜਾ ਹੈ ਇਹ ਉੱਤੇ ਆ ਤੇ ਸੂਰਜ ਥੱਲੇ ਹੈ ਜਿੰਨੀ ਵੀ ਕਲਪਨਾ ਉਹ ਇੱਕ ਦਿਨ ਗਲਤ ਸਾਬਤ ਹੋ ਜਾਂਦੀ ਮਹਾਰਾਜ ਨੇ ਆਖਿਆ ਵੀ ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਹੋ ਤੁਸੀਂ ਲੋਕਾਂ ਨੂੰ ਬੇਵਕੂਫ ਬਣਾ ਲਓਗੇ ਥੋੜੇ ਚਿਰ ਲਈ ਪਰ ਬਹੁਤਾ ਚਿਰ ਥੋੜੀ ਬਣਨਗੇ ਜਦੋਂ ਮਹਾਰਾਜ ਨੂੰ ਪੁੱਛਿਆ ਵੀ ਧਰਤੀ ਕਿੱਦਾਂ ਬਣੀ ਹੈ ਕਿਵੇਂ ਬਣੀ ਹੈ ਮਹਾਰਾਜ ਨੇ ਆਖਿਆ ਨਾ ਪੰਡਤਾਂ ਨੂੰ ਪਤਾ ਨਾ ਮੌਲਵੀਆਂ ਨੂੰ ਪਤਾ ਜਿਹਨੇ ਬਣਾਈ ਬਸ ਉਹਨੂੰ ਹੀ ਪਤਾ ਵੀ ਕਿੱਦਾਂ ਬਣੇ ਬਾਕੀ ਸਭ ਕਲਪਨਾਵਾਂ ਹੈ ਜਾ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੇ ਸੋਈ ਕਾਹਨੂੰ ਝੂਠ ਮਾਰਦੇ ਹੋਏ ਬਾਅਦ ਜਦੋਂ ਸਾਇੰਸ ਉਹਨੂੰ ਖੇਰੂ ਖੇਰੂ ਕਰੂਗੀ ਪੈਰਾਂ ਥੱਲੇ ਰੋਲੂਗੀ ਤੁਹਾਡੇ ਸਿਧਾਂਤ ਨੂੰ ਫਿਰ ਕਹੋਗੇ ਵੀ ਸਾਡਾ ਸਿਧਾਂਤ ਖੰਡਨ ਕਰਦੇ ਆ ਸਾਡੇ ਸਿਧਾਂਤ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਕੀ ਕਹਿੰਦੇ ਨੇ ਉਹ ਜਿਹੜਾ ਇੱਕ ਸੀ ਵਾਹਿਗੁਰੂ ਫਿਰ ਜੀਵਾਂ ਦੇ ਕਰਮਾਂ ਦੇ ਫਲ ਦੇਣ ਵਾਸਤੇ ਉਹਦੇ 'ਚ ਇੱਛਾ ਪੈਦਾ ਹੋਈ ਕੀ ਪੈਦਾ ਹੋਈ ਵੀ ਇੱਕ ਤੋਂ ਹੁਣ ਅਨੇਕਾਂ ਰੂਪ ਹੋਵਾਂ ਤਾਂ ਉਸ ਅਨੇਕ ਰੂਪ ਨੂੰ ਜਿਹੜਾ ਵਾਹਿਗੁਰੂ ਇੱਕ ਸੀ ਇਹ ਅੱਜ ਦੇਖੋ ਸੰਸਾਰ ਅਨੇਕ ਰੂਪ ਹੈ ਅਨੇਕ ਰੂਪ ਦੇ ਵਿੱਚ ਅਨੇਕ ਰੂਪ ਵਾਲੇ ਵਾਹਿਗੁਰੂ ਨੂੰ ਮਹਾਰਾਜ ਕਹਿੰਦੇ ਮੈਂ ਨਮਸਕਾਰ ਤੇ ਅਨੇਕ ਰੂਪ ਸੰਸਾਰ ਹੈ ਇਹਨੂੰ ਧਾਰਮਿਕ ਗ੍ਰੰਥਾਂ 'ਚ ਪਤਾ ਕੀ ਨਾਂ ਦਿੱਤਾ ਵਿਰਾਟ ਜਿਹਦੀ ਮੋਟੀ ਮੱਤ ਹੋਵੇ ਨਾ ਇਹ ਇੱਦਾਂ ਗ੍ਰੰਥਾਂ 'ਚ ਲਿਖਿਆ ਦਾਸ ਨਹੀਂ ਕਹਿੰਦਾ ਕਿਸੇ ਇਹ ਗ੍ਰੰਥਾਂ 'ਚ ਲਿਖਿਆ ਵੀ ਜਿਹਦੀ ਮੋਟੀ ਮੱਤ ਹੋਵੇ ਉਹਦੇ ਬਰੀਕ ਜਿਹੜਾ ਬ੍ਰਹਮ ਤੱਤ ਹੈ ਉਹਦੀ ਸਮਝ 'ਚ ਨਹੀਂ ਆਉਣਾ ਇਸ ਕਰਕੇ ਉਹਨੂੰ ਅਨੇਕ ਰੂਪ ਸੰਸਾਰ ਜਿਹੜਾ ਵਿਰਾਟ ਰੂਪ ਸੰਸਾਰ ਹੈ ਨਾ
ਉਹਦੀ ਪੂਜਾ ਕਰਨੀ ਚਾਹੀਦੀ ਆ ਵੀ ਇਹ ਦੁਨੀਆ ਰੱਬ ਦਾ ਰੂਪ ਹੈ, ਉਹਨੂੰ ਵਿਰਾਟ ਰੂਪ ਕਹਿੰਦੇ। ਇਹ ਜੋ ਦੇਖਦਾ ਪਿਆ ਹੈ ਇਹ ਸਭ ਉਹਦਾ ਰੂਪ, ਇਹ ਤਾਂ ਵਿਰਾਟ ਦੀ ਪੂਜਾ ਕਰੇ ਤਾਂ ਉਹ ਵੀ ਤਰ ਜਾਵੇ। ਇਹ ਜਿਹੜਾ ਬਾਹਰ ਸੰਸਾਰ ਦੇਖਦਾ ਪਿਆ ਇਹ ਸਾਰਾ ਹੀ ਉਹਦਾ ਰੂਪ ਹੈ। ਜਿਵੇਂ ਕਹਿ ਦਿੰਦੇ ਆ ਜੀ ਸੂਰਜ ਤੇ ਚੰਦ ਉਹਦੀਆਂ ਅੱਖਾਂ ਨੇ, ਇੱਦਾਂ ਉਹਦਾ ਇੱਕ ਸਰੂਪ ਬਣਾਇਆ ਧਾਰਮਿਕ ਗ੍ਰੰਥਾਂ ਚ ਵੀ ਅਸਤੂਲ ਬੁੱਧੀ ਵਾਲੇ ਵੀ ਤਰ ਜਾਣ ਸੁੱਖ। ਜੇ ਬ੍ਰਹਮ ਤੱਤ ਦੀ ਸਮਝ ਨਹੀਂ ਆਉਂਦੀ ਤਾਂ ਬਾਹਰ ਦੁਨੀਆ ਨੂੰ ਦੁੱਖ ਨਾ ਦਿਓ, ਦੁਨੀਆ ਵੀ ਉਹਦਾ ਰੂਪ ਹੈ, ਨਰ ਸੇਵਾ ਨਾਰਾਇਣ ਸੇਵਾ। ਤਾਂ ਉਹ ਅਨੇਕ ਰੂਪ ਵਿਰਾਟ ਰੂਪ ਪਰਮੇਸ਼ਰ ਨੂੰ ਵੀ ਮਹਾਰਾਜ ਜੀ ਕੀ ਕਹਿੰਦੇ ਹਨ ਕਿ ਮੈਂ ਨਮਸਕਾਰ ਕਰਦਾ ਹਾਂ, ਨਮਸਤੰ ਅਨੇਕੈ। ਪਹਿਲਾਂ ਕੀ ਸੀ ਨਮਸਤੰ ਸੋ ਇੱਕ ਹੈ, ਹੁਣ ਕੀ ਹੈ ਨਮਸਤੰ ਅਨੇਕੈ। ਇੱਕ ਹੋ ਗਿਆ ਸੂਕਸ਼ਮ, ਅਨੇਕ ਕੀ ਹੋ ਗਿਆ ਸਥੂਲ, ਇੱਕ ਹੋ ਗਿਆ ਵਿਅਸ਼ਟੀ, ਅਨੇਕ ਕੀ ਹੋ ਗਏ ਸਮਸ਼ਟੀ। ਤਾਂ ਅਸਥੂਲ ਰੂਪ ਸੰਸਾਰ ਜਿਹੜਾ ਹੈ ਇਹ ਵੀ ਉਹਦਾ ਰੂਪ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਨੂੰ ਨਮਸਕਾਰ ਕਰਦਾ। ਹੁਣ ਇਹ ਕਿੱਥੇ ਲਿਖਿਆ? ਇਹ ਦਸਮ ਚ ਲਿਖਿਆ ਸੂਕਸ਼ਮ ਤੇ ਸੂਕਸ਼ਮ ਕਰ ਚੀਨੇ, ਬ੍ਰਿਧਨ ਬ੍ਰਿਧ ਬਤਾਏ। ਉਹ ਸੂਕਸ਼ਮ ਵੀ ਹੈ ਤੇ ਬ੍ਰਿਧ ਅਸਥੂਲ ਵੀ ਹੈ। ਜਿਵੇਂ ਮਹਾਰਾਜ ਕਹਿੰਦੇ ਨਾ ਚੀਟੀ ਤੇ ਕੁੰਚਰ ਅਸਥੂਲਾ, ਚੀਟੀ ਕੀ ਹੈ ਸੂਕਸ਼ਮ, ਕੁੰਚਰ ਕੀ ਹੈ ਅਸਥੂਲ। ਸਭ ਪਰ ਕਿਰਪਾ ਦ੍ਰਿਸ਼ ਕਰ ਹੁਲ, ਤਾਂ ਇਹ ਉਹਦੇ ਹੀ ਰੂਪ ਨੇ। ਦਾਨਵ ਦੇਵ ਪਿਸਾਚ ਪ੍ਰੇਤ ਤੇ ਨੇਤਾ ਨੇਤ ਕਹਾਏ, ਸੂਕਸ਼ਮ ਤੇ ਸੂਕਸ਼ਮ ਤੇ ਸੂਕਸ਼ਮ ਕਰ ਚੀਨੇ, ਬ੍ਰਿਧਨ ਬ੍ਰਿਧ ਬਤਾਏ। ਤਾਂ ਐਸੇ ਅਨੇਕ ਅਸਥੂਲ ਰੂਪ ਬਾਹਰ ਸੰਸਾਰ ਰੂਪ ਪਰਮੇਸ਼ਰ ਨੂੰ ਵੀ ਮਹਾਰਾਜ ਕਹਿੰਦੇ ਨਮਸਕਾਰ ਹੈ। ਨਮਸਤੰ ਅਭੂਤੇ, ਨਮਸਤੰ ਅਜੂਪੇ। ਐੜਾ ਮੈਨੇ ਰਹਿਤ ਭੂਤ ਮੈਨੇ ਪੰਜਾਂ ਤੱਤਾਂ ਤੋਂ, ਭੂ ਆਦਿਕ ਜਿਹੜੇ ਪੰਜ ਤੱਤ ਨੇ ਇਹਨਾਂ ਦੇ ਕੀ ਬਣਦਾ ਸਰੀਰ, ਤੇ ਸਰੀਰ ਤੋਂ ਵਾਹਿਗੁਰੂ ਰਹਿਤ ਹੈ। ਜਾਂ ਅਭੂਤ ਦਾ ਅਰਥ ਹੁੰਦਾ ਅਸਚਰਜ ਰੂਪ, ਹੈਰਾਨ ਕਰ ਦੇਣ ਵਾਲਾ। ਜਿਹੜਾ ਅਸਚਰਜ ਰੂਪ ਵਾਹਿਗੁਰੂ ਹੈ ਉਹਨੂੰ ਮੇਰੀ ਨਮਸਤੰ ਮਹਾਰਾਜ ਜੀ ਦੇ ਨਮਸਕਾਰ। ਜਾਂ ਫਿਰ ਅਭੂਤੇ ਪੰਜਾਂ ਤੱਤਾਂ ਦੇ ਦੇਹੀ ਤੋਂ ਰਹਿਤ ਹੈ, ਜਿਹੜੇ ਅਵਤਾਰਾਂ ਦੇ ਸਰੀਰ ਮੰਨੇ ਗਏ ਨੇ ਧਾਰਮਿਕ ਗ੍ਰੰਥਾਂ ਦੇ ਵਿੱਚ, ਇਹ ਮਾਇਕੀ ਸਰੀਰ ਮੰਨੇ ਗਏ ਨੇ, ਪੰਜਾਂ ਤੱਤਾਂ ਵਾਲੇ ਸਾਡੇ ਸਰੀਰਾਂ ਵਾਂਗ ਸਰੀਰ ਨਹੀਂ ਮੰਨੇ ਗਏ। ਉਦਾਹਰਣ ਦੇ ਤੌਰ ਤੇ ਧੰਨ ਗੁਰੂ ਨਾਨਕ ਦੇਵ ਸਾਹਿਬ ਜਗਤ ਗੁਰੂ ਆਪ ਨਾਰਾਇਣ ਜਦੋਂ ਸਰੀਰ ਛੱਡਦੇ ਨੇ ਤਾਂ ਉੱਥੇ ਲੜਾਈ ਹੋ ਜਾਂਦੀ ਹੈ। ਹਿੰਦੂ ਕਹਿੰਦੇ ਸਾਡੇ ਗੁਰੂ ਨੇ, ਮੁਸਲਮਾਨ ਕਹਿੰਦੇ ਨੇ ਸਾਡੇ ਪੀਰ ਨੇ, ਹਿੰਦੂ ਕਹਿੰਦੇ ਅਸੀਂ ਸੰਸਕਾਰ ਕਰਨਾ ਹੈ, ਮੁਸਲਮਾਨ ਕਹਿੰਦੇ ਦੱਬਣਾ ਹੈ। ਜਦੋਂ ਇਹ ਵਿਚਾਰ ਚੱਲਦੀ ਪਈ ਸੀ ਤਾਂ ਕੋਈ ਚਾਰ ਪੰਜ ਸਾਧੂ ਆਏ, ਉਹ ਕਹਿਣ ਲੱਗੇ ਵੀ ਝਗੜਾ ਕਾਹਦਾ ਹੈ। ਕਹਿੰਦੇ ਜੀ ਇਸ ਗੱਲ ਦਾ ਝਗੜਾ। ਉਹ ਸਾਧੂ ਕਹਿਣ ਲੱਗੇ ਵੀ ਜਿਹੜੇ ਅਵਤਾਰੀ ਪੁਰਸ਼ ਹੁੰਦੇ ਨੇ ਇਹਨਾਂ ਦਾ ਸਰੀਰ ਮਾਇਆ ਵੀ ਮਾਇਕੀ ਸਰੀਰ ਹੁੰਦੇ ਨੇ, ਪੰਜਾਂ ਤੱਤਾਂ ਵਾਲਾ ਮਿੱਟੀ ਵਾਲਾ ਸਰੀਰ ਨਹੀਂ ਹੁੰਦਾ। ਤੇ ਪਹਿਲਾਂ ਦੇਖਦੇ ਲਓ ਜਾ ਕੇ। ਜਦੋਂ ਉੱਥੇ ਚਾਦਰ ਚੁੱਕ ਕੇ ਦੇਖੀ ਸੀ ਤੇ ਕੁਝ ਵੀ ਨਹੀਂ। ਤਾਂ ਫਿਰ ਅੱਧੀ ਉਹਨਾਂ ਨੇ ਲੈ ਲਈ, ਅੱਧੀ ਉਹਨਾਂ ਨੂੰ ਦੇ ਦਿੱਤੀ, ਉਹਨਾਂ ਨੇ ਡੇਰਾ ਬਣਾ ਲਿਆ, ਇਹਨਾਂ ਨੇ ਫਿਰ ਜਗ੍ਹਾ ਬਣਾ ਲਈ ਮੁਸਲਮਾਨਾਂ। ਇਸੇ ਤਰ੍ਹਾਂ ਦਸਵੇਂ ਪਾਤਸ਼ਾਹ ਦੇ ਪਵਿੱਤਰ ਜੀਵਨ ਦੇ ਵਿੱਚ ਵੀ ਬਚਨ ਆਉਂਦਾ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ
जो सचखंड श्री हजूर साहब अपना शरीर छड़दे तां महाराज ने चंदन की चिखा तैयार करवाई ते कनात लाई सी। अमृत वेले ब्रह्म मुहूर्त दे विच जदों चंदन की चिखा नूं अग लाई तां हुकम सी भी अंदर नहीं आउणा किसे। दुनिया च बड़ी हैरान कर देण वाली घटना है कि घोड़े ते सवार सन अपने घोड़े ते सवार पूरे सनत बद्ध जिदा तैयार होंदे सी रोज, पर जदों चिखा खोली गई भावे नहीं सी हुकम खोलण दा पर विचों कुछ भी ना निकले। हुण पहली गल ते इह सिद्ध करो कि घोड़े सिणे कौण संस्कार कराउंदा है। घोड़ा तो जीव जंतु ही है ना, भावे कि पवित्र है सेवा विच है, फर्क तो है। आपां कहिंदे पाप पुन कुछ नहीं हुंदा, एक जमीन आ उहदे चों लंगर चलदा पिया वा, एक जमीन दे पैसे इदां दे आ वी उहदे चों ठेका चलदा पिया वा। ते जे कह दवे कोई भी यार आ जमीन कर्मा वाली आ, ते किसी ने कहना भी जमीन च किहड़ी जान, ते कर्मा वाली किदां हो गई, इस तरह कर्मा वाली। एक जगह एक जमीन है जिथे गुरु घर है मंदगी होती है, एक जगह है माड़ी है जिथे वो संगत होती है, दोवें थां एवें नहीं कह दिंदे भी ये धरती भागां वाली है। जिवें हरिमंदर साहब की उस्तत की है, डिठे सभे थाव नहीं तुद जेहा, बदो पुरख बधाते तांदू सोहिया। हुण जे कोई बंदा अपने पिंड बनावे गुरद्वारा उत्ते लिख दे धन बाबा फतेह सिंह जी, धन बाबा जुझार सिंह जी, धन बाबा जोरावर सिंह जी, धन बाबा फतेह सिंह जी, ते गुरु ग्रंथ साहिब महाराज भी विच प्रकाश है, ते कल उठ के कह दवे भी फतेहगढ़ साहब मत्था टेकन जाण दी लोड़ नहीं है, वो फतेहगढ़ साहब इत्थे ही है, पिंड दी संगत ते चले जाऊगी उस गुरुद्वारे, पर विश्व दी संगत नहीं आऊगी। विश्व की संगत उत्थे आऊगी जिथे उन्हें कुरबानी की, भावें कि गुरु उत्थे एक ही है, गुरु ग्रंथ साहिब उत्थे भी है ते उत्थे भी है, पर थां दा फर्क, धरती का फर्क। एदां जिहड़े जीव जंतु धरती गुरु की सेवा में आ जाते ने वह भी भागां वाले मने जाते हैं। जिवें कबीर साहब कहते कि माड़े बंदे की मां नालों सारा की कुत्ती चंगी है। हुण इहदी की व्याख्या करोगे साइंटिफिक तरीके दे नाल? कबीर बैस नूं की कूकर भली, तां पहली गल ते इह आ वी कोई घोड़े सिणे संस्कार कराउंदा है, इहनूं किदां सिद्ध करोगे? ते सारे इतिहास कहिंदे ने घोड़े ते सिणे कनात दे विच गए, पर जदों चिखा भोली चलो घोड़े दे अस्थी निकलदे ना महाराज ते। एक श्री साहब छोटी जिहड़ी महाराज की है वह कहिंदे विचों निकली, जिहदे दर्शन अज भी तख्त श्री हजूर साहब कराए जाते, बाकी शस्त्र जिहड़े ने ਉਹਦਾ ਖਾਲਸੇ ਦੇ ਨੇ, ਕੁਝ ਵਿੱਚੋਂ ਸ਼ਹੀਦਾਂ ਦੇ ਨੇ, ਮਹਾਂਪੁਰਸ਼ਾਂ ਦੇ ਨੇ, ਅਕਾਲੀ ਫੂਲਾ ਸਿੰਘ ਜੀ ਨੇ, ਹੋਰ ਸ਼ਹੀਦ ਨੇ ਮਹਾਰਾਜਾ ਰਣਜੀਤ ਸਿੰਘ ਸਾਹਿਬ ਦੇ, ਬਾਕੀ 18ਵੀਂ ਸਦੀ ਵਾਲੇ ਸਿੱਖਾਂ ਦੇ ਨੇ, ਸਾਰੇ 10ਵੇਂ ਪਾਤਸ਼ਾਹ ਦੇ ਥੋੜ੍ਹੀ ਹੈ। ਉਸੇ ਦਿਨ ਜਿੱਦਣ ਮਹਾਰਾਜ ਬ੍ਰਹਮ ਮੁਹੂਰਤ ਦੇ ਵਿੱਚ ਚਿਖਾ ਨੂੰ ਅੱਗ ਲੱਗਦੀ ਹੈ, ਕਹਿੰਦੇ ਵੀ ਮਹਾਰਾਜ ਦਾ ਸੰਸਕਾਰ ਜੋਤੀ ਜੋਤ ਸਮਾ ਗਏ ਨੇ,
ਉਸੇ ਦਿਨ ਜੰਗਲ ਦੇ ਵਿੱਚ ਘੋੜੇ ਤੇ ਚੜੇ ਇੱਕ ਲੱਕੜਾਰੇ ਨੂੰ ਮਿਲਦੇ ਨੇ ਤੇ ਉਹਦੇ ਨੰਬਰ 2 ਉਸੇ ਦਿਨ ਦੁਪਹਿਰੇ ਇੱਕ ਸਾਧੂ ਨੂੰ ਮਿਲਦੇ ਨੇ ਤੇ ਕਹਿੰਦੇ ਨੇ ਕਿ ਖਾਲਸੇ ਨੂੰ ਕਹੋ ਅਸੀਂ ਹਾਜ਼ਰ ਨਾਜ਼ਰ ਹਾਂ, ਮਰਾਗ ਨਾ ਕਰੋ। ਉਸੇ ਹੀ ਮੇਰੇ ਖਿਆਲ ਨਾਲ ਰਾਤ ਨੂੰ ਬਾਲਾ ਰਾਓ ਤੇ ਰੁਸਤਮ ਰਾਓ ਨੂੰ ਕਿਲੇ ਚੋਂ ਰਿਹਾ ਕਰ ਦੇ। ਤਾਂ ਜਿਵੇਂ ਸਾਡੇ ਬਾਹਰਲੇ ਸਰੀਰ ਖਤਮ ਹੋ ਜਾਂਦੇ ਨੇ, ਮਿੱਟੀ ਹੋ ਜਾਂਦੇ ਨੇ, ਇਸ ਤਰ੍ਹਾਂ ਮਹਾਂਪੁਰਸ਼ਾਂ ਦੇ ਅਵਤਾਰਾਂ ਦੇ ਜਾਂ ਵਾਹਿਗੁਰੂ ਦਾ ਸਰੀਰ ਇੱਦਾਂ ਦਾ ਨਹੀਂ ਹੁੰਦਾ ਵੀ ਜਿਹੜਾ ਮਿੱਟੀ ਹੋ ਜਾਂਦਾ। ਤਾਂ ਮਹਾਰਾਜ ਜੀ ਕੀ ਕਹਿੰਦੇ 10ਵੇਂ ਪਾਤਸ਼ਾਹ ਕਿ ਆਪ ਜੀ ਹੇ ਵਾਹਿਗੁਰੂ ਪਰਮੇਸ਼ਰ ਜੀ, ਪੰਜਾਂ ਤੱਤਾਂ ਵਾਲੀ ਦੇਹੀ ਤੋਂ ਅਭੂਤੇ ਰਹਿ ਦੋ, ਤੱਤਾਂ ਵਾਲੇ ਸਰੀਰ ਤੋਂ ਰਹਿ ਦੋ, ਜਾਂ ਤੁਸੀਂ ਅਸਚਰਜ ਰੂਪ ਜਿਹੜਾ ਕਥਨ ਦੇ ਵਿੱਚ ਨਹੀਂ ਆਉਂਦਾ, ਕਹਿਣ ਦੇ ਵਿੱਚ ਨਹੀਂ ਆਉਂਦਾ, ਨਮਸਤੰਗ ਅਭੂਤੇ, ਐਸੇ ਸਰੀਰ ਨੂੰ ਸੱਚੇ ਪਾਤਸ਼ਾਹ ਕਹਿੰਦੇ ਮੇਰੀ ਨਮਸਕਾਰ ਹੈ। ਨਮਸਤੰਗ ਅਜੂਪੇ ਜੂਪ ਕਹਿੰਦੇ ਨੇ ਦਿਊਤ ਨੂੰ, ਸੰਗਿਆ ਮੈਨੇ ਜੂਆ, ਭਾਵ ਅਰਥ ਮੈਨੇ ਧੋਖਾ, ਜੂਆ ਖੇਡਣਾ ਤੇ ਜੂਏ ਚ ਕੀ ਹੁੰਦਾ ਛਾਲ ਕੰਮ ਧੋਖਾ, ਭਾਵ ਅਰਥ ਹੋ ਗਿਆ ਧੋਖਾ। ਵਾਹਿਗੁਰੂ ਪਰਮੇਸ਼ਰ ਧੋਖੇ ਨਾਲ, ਛਲ ਕਪਟ ਨਾਲ, ਚਤਰਾਈਆਂ ਨਾਲ, ਚਲਾਕੀਆਂ ਨਾਲ ਵਸ ਵਿੱਚ ਆਉਣ ਵਾਲਾ ਨਹੀਂ। ਅਜੂਬ ਧੋਖੇ ਤੋਂ, ਛਲ ਤੋਂ, ਕਪਟ ਤੋਂ ਰਹਿਤ ਹੈ। ਆਪਾਂ ਕੀ ਪੜ੍ਹਦੇ, ਅਛਲ ਅਛੇਦ ਅਪਾਰ ਪ੍ਰਭ ਊਚਾ ਜਾ ਕਰ, ਚਤੁਰਾਈ ਨਾ ਚਤੁਰਭੁਜ। ਤਾਂ ਅਜੂਬ ਕਹਿ ਦਿੰਦੇ ਹਨ ਐਸੇ ਵਾਹਿਗੁਰੂ ਨੂੰ ਨਮਸਕਾਰ ਹੈ ਮੇਰੀ। ਦੂਸਰਾ ਜੂਪੇ ਤੋਂ ਭਾਵ ਜੁੜਨਾ, ਜਿਵੇਂ ਕਿਸੇ ਪਸ਼ੂ ਨੂੰ ਆਪਾਂ ਜੋੜ ਲੈਂਦੇ ਨਾ ਖੇਤੀ ਚ, ਵਾਹੀ ਚ ਹਲ, ਉਹਦਾ ਭਾਵ ਅਰਥ ਅੱਗੇ ਕੀ ਹੋਇਆ, ਜੁੜਨਾ ਮੈਨੇ ਬੰਧਨ। ਤਾਂ ਦੂਸਰਾ ਅਰਥ ਕੀ ਕਰਦੇ ਨੇ ਮਹਾਤਮਾ, ਬੰਧਨ। ਹੇ ਵਾਹਿਗੁਰੂ ਜੀ, ਤੂੰ ਬੰਧਨ ਦੇ ਵਿੱਚ ਨਹੀਂ ਆਉਂਦਾ, ਤੈਨੂੰ ਮੇਰੀ ਨਮਸਕਾਰ ਹੈ, ਆਪ ਤਾਂ ਬੰਧਨ ਕੱਟਣ ਵਾਲੇ ਹੋ, ਆਪ ਤਾਂ ਬੰਧਨਾਂ ਤੋਂ ਮੁਕਤ ਕਰਨ ਵਾਲੇ। ਇਹ ਸ਼ਬਦ ਨੂੰ ਆਪਾਂ ਹੋਰ ਬਰੀਕੀ ਦੇ ਨਾਲ ਕਰੀਏ ਤਾਂ ਕੀ ਨਿਕਲਿਆ, ਅਜੂਪੇ ਚੋਂ ਅੱਜ ਜਮਾਂ ਉਪੇ, ਅੱਜ ਕੀ ਹੋ ਗਏ, ਅਜਨਮਾ, ਅਜਨਮਾ ਕੀ ਹੋ ਗਿਆ, ਭਗਵਾਨ ਬ੍ਰਹਮਾ ਜੀ ਅੱਜ, ਉਪੇ ਮੈਨੇ ਉੱਪਰ, ਜਿਹੜਾ ਨਿਰਗੁਣ ਸਰੂਪ ਬ੍ਰਹਮ ਹੈ ਉਹ ਸਭ ਤੋਂ ਉੱਪਰ ਹੈ। ਇਹਦੀ ਗਵਾਹੀ ਜਪਜੀ ਸਾਹਿਬ ਚ ਭਾਈ ਮਹਾਰਾਜ ਨੇ, ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪਰਵਾਣ, ਇੱਕ ਸੰਸਾਰੀ ਇੱਕ ਭੰਡਾਰੀ, ਇੱਕ ਲਾਇਕ ਦੀ ਬਾਣ, ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਪ੍ਰਮਾਣ, ਉਹ ਵੇਖੈ ਉਹਨਾਂ ਨਜ਼ਰ ਨਾਲ, ਉਹਨਾਂ ਦੀ ਨਜ਼ਰ ਚ ਨਹੀਂ ਆਉਂਦਾ, ਉਹਨਾਂ ਤੋਂ ਉੱਚਾ ਹੈ। ਤਾਂ ਉਹ ਕੀ ਹੈ, ਨਮਸਤੰ ਅੱਜ ਉਪੇ, ਕੀ ਬਣ ਗਿਆ ਦੋਵੇਂ ਜੋੜ ਕੇ ਅਜੂਬੇ, ਜਿਹੜਾ ਵਾਹਿਗੁਰੂ ਪਰਮੇਸ਼ਰ ਦੇਵੀ ਦੇਵਤਿਆਂ ਤੋਂ, ਪਵਿੱਤਰ ਰੂਹਾਂ ਤੋਂ, ਫਰਿਸ਼ਤਿਆਂ ਤੋਂ ਵੀ ਉੱਚਾ, ਬ੍ਰਹਮ ਈਸ਼ ਕੋਟੀ ਤੋਂ ਵੀ ਉੱਚਾ ਹੈ। ਤਾਂ ਐਸੇ ਵਾਹਿਗੁਰੂ ਪਰਮੇਸ਼ਰ ਨੂੰ ਮਹਾਰਾਜ ਜੀ ਕਹਿੰਦੇ ਮੇਰੀ ਨਮਸਕਾਰ ਹੈ। ਨਮਸਤੰ ਨਿਰਕਰਮੇ, ਨਮਸਤੰ ਨਿਰਭਰਮੇ, ਨਿਰਕਰਮੇ ਕਰਮਾਂ ਤੋਂ ਰਹਿਤ, ਕਿਹੜੇ ਕਰਮ, ਯਾਕਾਦਕ ਕਰਮ, ਵਰਤਾਦਕ ਕਰਮ, ਇਹਨਾਂ ਕਰਕੇ ਉਹਦੀ ਪ੍ਰਾਪਤੀ ਨਹੀਂ। ਪ੍ਰਾਪਤੀ ਕਿੱਦਾਂ ਹੈ, ਪ੍ਰੇਮਾ ਭਾਵ ਦੇ ਨਾਲ, ਜਿਵੇਂ ਸ੍ਰੀ ਅਕਾਲ ਉਸਤਤ ਜੀ ਸ਼ਾਇਦ ਬਚਨ ਆਉਂਦਾ ਹੈ, ਬਿਨ ਭਗਤ ਸੰਗਤ ਨਹੀਂ ਪਰਤ ਪਾਰ। ਸ੍ਰੀ ਅਕਾਲ ਉਸਤਤ ਚ ਮਹਾਰਾਜ ਕੀ ਕਹਿੰਦੇ, ਬਿਨ ਭਗਤ ਸੰਗਤ ਨਹੀਂ ਪਰਤ ਪਾਰ, ਪਾਰ ਮੈਨੇ ਹੱਥ,
ਭਗਤੀ ਦੀ ਬਰਕਤ ਤੋਂ ਬਿਨਾਂ ਉਹ ਹੱਥ 'ਚ ਨਹੀਂ ਆਉਂਦਾ, ਭਾਵਨਾ ਤੋਂ ਬਿਨਾਂ ਉਹ ਮਿਲਦਾ ਨਹੀਂ, ਪ੍ਰੇਮ ਤੋਂ ਬਿਨਾਂ ਉਹਦੀ ਪ੍ਰਾਪਤੀ ਨਹੀਂ। ਭਾਵੇਂ ਤੁਸੀਂ ਬੜੇ ਯਤਨ ਕਰ ਲਓ, ਬਹੁ ਕਰਤ ਹੋਮ ਔਰ ਜਗਦਾਨ, ਤੇ ਅੱਗੇ ਕੀ ਕਹਿੰਦੇ ਨੇ, ਬਿਨ ਏਕ ਨਾਮ ਇੱਕ ਚਿਤ ਲੀਨ ਫੋਕ ਸਰਬ ਕਰਮ ਧਰਮਾ ਬਹੀਨ। ਇਹੀ ਗੱਲ ਹੁਣ ਗੁਰੂ ਗ੍ਰੰਥ ਸਾਹਿਬ ਚ ਲਿਖੀ ਹੈ, ਨਾ ਤੂੰ ਆਵੈ ਵਸ ਬਹੁਤ ਘਿਣਾਵਣੇ, ਨਾ ਤੂੰ ਆਵੈ ਵਸ ਵੇਦ ਪੜਾਵਣੇ। ਕਈ ਜਿਹਨਾਂ ਨੇ ਭਗਤੀ ਸੇਵਾ ਸਿਮਰਨ ਨੂੰ ਰੱਦ ਕਰਨਾ ਹੁੰਦਾ ਨਾ, ਉਹ ਪਤਾ ਕੀ ਕਹਿਣਗੇ, ਗਿਆਨ ਕਾ ਬੰਧਾ ਬੰਦ ਰਹੇ। ਇੱਥੇ ਕੀ ਕਹਿਣ ਡੇ, ਨਾ ਤੂੰ ਆਵੈ ਵਸ ਵੇਦ ਪੜਾਵਣੇ, ਤੇ ਜਿਹਨੇ ਪਾਠ ਨਾ ਕਰਨਾ ਹੋਵੇ, ਸੇਵਾ ਨਾ ਕਰਨੀ ਹੋਵੇ, ਪੜ੍ਹ ਕੇ ਦੋ ਚਾਰ ਕਿਤਾਬਾਂ ਗੁਰੂ ਗ੍ਰੰਥ ਸਾਹਿਬ ਦੇ ਪੜ੍ਹ ਕੇ ਅਰਥ ਕਹੂਗਾ, ਗਿਆਨ ਕਾ ਬੰਧਾ ਬੰਦ ਰਹੇ। ਕਿਹੜਾ ਗਿਆਨ? ਹੁਣ ਡਾਕਟਰ ਦੀ ਪੜ੍ਹਾਈ ਕਿੱਡੀ ਉੱਚੀ ਹੈ, ਡਾਕਟਰ ਨੂੰ ਦੂਜਾ ਰੱਬ ਮੰਨਿਆ ਜਾਂਦਾ ਹੈ, ਦੁੱਖ ਵਟਾਉਂਦਾ ਦਰਦ ਵਟਾਉਂਦਾ, ਪਰ ਮਨ ਤੇ ਉਹਦਾ ਵੀ ਨਾ ਬੱਝਾ। ਇੱਡੀ ਵੱਡੀ ਪੜ੍ਹਾਈ ਕਰਕੇ ਛੇਲੀ ਲਾਈ ਜਾਂਦੇ ਆ, ਜਲਾਦ ਹੀ ਬੜੇ ਆ, ਪੈਸੇ ਖਾਈ ਜਾਂਦੇ, ਅੰਗ ਵੇਚੀ ਜਾਂਦੇ ਕੱਢ ਕੱਢ ਕੇ, ਕਿੱਧਰ ਗਿਆ ਗਿਆਨ ਇਹਨਾਂ ਦਾ? ਇਹਨਾਂ ਦਾ ਤੇ ਮਨ ਬੱਝਾ ਨਹੀਂ ਇੰਨਾ ਪੜ੍ਹ ਕੇ ਗਿਆਨ ਦਾ ਵਧਾ ਮੰਨ ਰਹੇ। ਹੁਣ ਕਿੱਡੇ ਕਿੱਡੇ ਆਫਿਸਰ ਬੰਦੇ ਨੇ, ਕਿੱਡੀ ਕਿੱਡੀ ਉਹਨਾਂ ਦੀ ਪਦਵੀ ਹੈ, ਕਿੰਨੇ ਕਿੰਨੇ ਪੜ੍ਹੇ ਨੇ, ਤੇ ਫਿਰ ਵੀ ਰਿਸ਼ਵਤ ਲੈਣ 'ਚ ਜਿਹੜਾ ਸਵਾਦ ਆਉਂਦਾ ਕਿਤੇ ਤਨਖਾਹ 'ਚ ਆਈ ਨਹੀਂ ਹੈ। ਤੇ ਫਿਰ ਇਹਨਾਂ ਦਾ ਮਨ ਕਿਉਂ ਨਹੀਂ ਬੱਝਾ, ਗਿਆਨ ਦਾ ਵਧਾ ਮੰਨ ਰਹੇ? ਤਾਂ ਇੱਥੇ ਗਿਆਨ ਦਾ ਮਤਲਬ ਕੀ ਹੈ, ਵੀ ਜਿਹੜੀ ਗੁਰੂ ਦੀ ਸਿੱਖਿਆ, ਤੇ ਉਸ ਗਿਆਨ ਉੱਤੇ ਚੱਲਣਾ ਪੈਂਦਾ, ਉਸ ਸਿੱਖਿਆ ਤੇ, ਇਕੱਲਾ ਪੜ੍ਹ ਕੇ ਨਹੀਂ, ਵੀ ਪੜ੍ਹ ਕੇ ਸ਼ਾਇਦ ਮਨ ਬੱਝਾ ਰਹਿੰਦਾ। ਹੁਣ ਉਦਾਹਰਣ ਦੇ ਤੌਰ ਤੇ ਜੇ ਕਿਸੇ ਗੁਰਮੁਖ ਪਿਆਰੇ ਨੇ, ਗਿਆਨੀ ਨੇ ਗੁਰੂ ਗ੍ਰੰਥ ਸਾਹਿਬ ਦੀ ਸਾਰੀ ਕਥਾ ਕਰ ਲਈ, ਫਿਰ ਉਹਦਾ ਮਨ ਬੱਝ ਗਿਆ? ਮਨ ਤੇ ਤਾਂ ਬੱਝੂਗਾ ਜਿਹੜੀ ਕਥਾ ਕੀਤੀ ਉਹਦੇ ਵਿੱਚ ਕੀ ਦੱਸਿਆ ਵਾ, ਵੀ ਸੇਵਾ ਵੀ ਕਰਨੀ ਆ, ਸਿਮਰਨ ਵੀ ਕਰਨਾ, ਸੇਵਾ ਸਿਮਰਨ ਕਰੂਗਾ ਤੇ ਮਨ ਬੱਝੂਗਾ ਇਸ ਗਿਆਨ ਦੇ ਨਾਲ, ਇਕੱਲਾ ਪੜ੍ਹਿਆ ਨਹੀਂ। ਤਾਂ ਮਹਾਰਾਜ ਸੱਚੇ ਪਾਤਸ਼ਾਹ ਕੀ ਕਹਿੰਦੇ ਨੇ, ਭਾਈ ਕਰਤਾਰ ਸਾਹਿਬ ਜੀ ਕਹਿੰਦੇ ਨੇ, ਉਹ ਗਿਆਨ ਕਿਸੇ ਨੂੰ ਪਹੁੰਚਾਉਂਦਾ ਨਹੀਂ ਹੁੰਦਾ ਹੈ, ਪੂਛਤ ਪਥਕ ਤੇ ਮਾਰਗ ਦਾ ਧਾਰੇ ਪੱਗ, ਗਿਆਨ ਹੈਗਾ ਪਰ ਪ੍ਰੀਤਮ ਕੇ ਦੇਸ਼ ਕੈਸੇ ਬਾਤਨ ਸਿਉਂ ਜਾਈਏ, ਪੂਛਤ ਹੈ ਵੈਦ ਨਾ ਖਾਤ ਔਖਤ ਸੰਜਮ ਸਹਿ, ਕੈਸੇ ਮਿਟੇ ਰੋਗ ਸੁਖ ਸਹਿਜ ਸੁਭਾਈ। ਵੈਦ ਨੂੰ ਪੁੱਛਦਾ ਬਿਮਾਰੀ ਕਿੱਦਾਂ ਠੀਕ ਹੋਵੇ, ਉਹਨੇ ਦਵਾਈ ਦੇ ਦਿੱਤੀ, ਦਵਾਈ ਵਰਤੀ ਨਹੀਂ, ਤੇ ਜੇ ਦਵਾਈ ਨੂੰ ਮੈਂ ਸਿਰਾਣੇ ਰੱਖ ਲਾਂ ਵੀ ਸ਼ਾਇਦ ਅਸਰ ਹੋ ਜਾਏ, ਸਿਰਾਣੇ ਪਈਦਾ ਹੀ। ਇੱਦਾਂ ਹੀ ਜੇ ਗੁੜ ਕੇ ਸਾਹਿਬ ਪੋਥੀਆਂ ਮੈਂ ਸਿਰ ਵਾਲੇ ਬੰਨੇ ਉੱਚੇ ਥਾਂ ਤੇ ਸਰਕਾਰ ਨਾਲ ਰੱਖ ਕੇ ਪਿਆ ਕਰਾਂ ਵੀ ਸ਼ਾਇਦ ਉੱਤੋਂ ਅਸਰ ਉੱਤਰ ਕੇ ਮੇਰੇ ਉੱਤੇ ਆ ਹੀ ਜਾਵੇ। ਦਵਾਈ ਨੂੰ ਮੈਂ ਸਿਰਾਣੇ ਰੱਖ ਲਾਂ, ਦਵਾਈ ਨੂੰ ਮੈਂ ਜੇਬ 'ਚ ਪਾ ਲਾਂ, ਤੇ ਫਿਰ ਜਿੰਨਾ ਚਿਰ ਉਹ ਅੰਦਰ ਨਹੀਂ ਜਾਂਦੀ ਉਹਦਾ ਅਸਰ ਨਹੀਂ। ਜੇ ਅੰਦਰ ਵੀ ਚਲੇਗੀ ਤੇ ਪਰਹੇਜ ਨਹੀਂ ਤਾਂ ਵੀ ਅਸਰ ਨਹੀਂ। ਜੇ ਨਾਮ ਜਪਣ ਵੀ ਲਾਪੇ, ਸੇਵਾ ਕਰਨ ਵੀ ਲਾਪੇ ਦੇ ਨਾਲ ਪਰਹੇਜ ਨਾ ਰੱਖਿਆ, ਰਹਿਤ ਨਾ ਰੱਖੀ ਤਾਂ ਵੀ ਅਸਰ ਨਹੀਂ। ਇਕੱਲਾ ਗਿਆਨ ਨਹੀਂ ਕਿਸੇ ਨੂੰ ਬੰਨੇ ਲਾਉਂਦਾ, ਜੇ ਲਾਉਂਦਾ ਹੁੰਦਾ ਤਾਂ ਫਿਰ ਏਡੇ ਵੱਡੇ ਵੱਡੇ ਪੜ੍ਹੇ ਲਿਖੇ ਇਨਸਾਨ ਕਿਉਂ ਦੁਖੀ ਰਹਿੰਦੇ? ਤਾਂ ਗਿਆਨ ਦੇ ਵਿੱਚ ਕੀ ਹੈ, ਸੇਵਾ ਤੇ ਸਿਮਰਨ ਭਗਤੀ ਉਹ ਵੀ ਕਰਨੀ ਪੈਂਦੀ ਹੈ। ਤਾਂ ਮਹਾਰਾਜ ਕਹਿੰਦੇ, ਨਾ ਤੂੰ ਆਵੈ ਵਸ ਬਹੁਤ ਘਿਣਾਵਣੇ, ਨਾ ਤੂੰ ਆਵੈ ਵਸ ਵੇਦ ਪੜਾਵਣੇ, ਨਾ ਤੂੰ ਆਵੈ ਵਸ ਤੀਰਥ ਨਹਾਈਏ, ਨਾ ਤੂੰ ਆਵੈ ਵਸ ਧਰਤੀ ਧਾਈਏ, ਤੇ ਨਿਚੋੜ ਕੀ ਹੈ ਅਖੀਰ ਤੇ ਜਾ ਕੇ, ਤੂੰ ਭਗਤਾਂ ਕੇ ਵਸ, ਭਗਤਾਂ ਤਾਣ ਤੇਰਾ। ਭਗਤ ਮੈਨੇ ਭਾਵਨਾ ਵਾਲਾ, ਪ੍ਰੇਮ ਵਾਲਾ। ਤਾਂ ਮਹਾਰਾਜ ਕੀ ਕਹਿੰਦੇ ਨੇ, ਨਮਸਤੰ ਨਿਰਕਰਮੇ
कर्म यज्ञ आदिक होमे दे सहज जेड़े कर्म ने इन्हां तो आप जी निर्रहत हो आप प्रेम भावना नाल वासते विच आउंदे हो ऐसे स्वरूप नूं महाराज कहिंदे मेरी नमस्कार है। इसे तरह नमस्तं निर्भरमे निर मैंने रहत भरम मैंने पौना आना जाना भाव अर्थ की आना जाना हे वाहिगुरु परमेश्वर जी आप जमण वर तो रहत भरम मैंने भटकना भाव अर्थ मैंने अंदर सड़ता रहना कल्पना दे करके साड़े करके ईरखा करके द्वेष करके एहो जिहा तो ऐसी भटकना तो आप जी निर रहत हो ऐसे स्वरूप नूं नमस्कार है शांत स्वरूप ते मुख अर्थ महापुरुष की करते ने नमस्तम निर्भरमे भरम पांच प्रकार का मनिया है भरम मैंने भुलेखा पहला भरम सी भटकना भाव अर्थ आना जाना दूजा भरम का अर्थ करते ने कल्पना दे विच जीवना तीसरा भरम का वैसे मुख अर्थ भरम का की है भुलेखा धार्मिक ग्रंथा दे विच पांच प्रकार का भरम ने शायद श्री अध्यात्म प्रकाश का श्लोक है भेद भरम कर्तृत भरम पुन संग भरम विकार ब्रह्म इतर जग सत है पांचो भरम संसार जिहड़ा सानू एक भुलेखा पिया होया है भुलेखे ते बड़े आ साडे कड़क दा रब एक दिन सारे पर मुख भुलेखा की है वो की है भेद भरम कर्तृत भरम संग भरम विकार भरम ये ब्रह्म इतर जग सात भरम ये पांच प्रकार के भरम ने पहला भेद भरम आत्मा विच ते परमात्मा दे विच फर्क मनना ये भी अगे पांच भेद ने इनू सौखा जिहा महाराज ने श्री गुरु ग्रंथ साहब ने बड़ा सौखा जिहा ही निचोड़ करता है भी एवं भुलेखा ना रखो हर जगह रामी है एक अनेक व्यापक पूर्ण जब देखो तत् सोई माया चित्र विचित्र विमोहन बिरला कूझे कोई ये किदां निकलता है सब गोविंद है सब गोविंद गोविंद बिन नहीं कोई भेद भरम नूं महाराज ने बड़ा सौखा जिहा समझाया हर जगह वाहिगुरु नूं वेखो ये खत्म हो जाता है। दूसरा कर्तृत भरम जिवें उदाहरण के तौर पर भी सारे अंदर ते रब की जोत है ते जोत ते गलती करती गई जोत पापी च भी है जोत पुनी च भी है सब है जोत आपां पढ़ते हैं जोत है सोए जोत हरेक जी है पर पाठ करने तो बाद कड़ाह प्रसाद की देव बनाने तो बाद जो अरदास करते हैं तो जिहड़ा हाथ जोड़ के कहिंदा महाराज जे बाणी वध घट पढ़ी पढ़ी होवे ते माफ करियो देव मर्यादा ना बनी ना होवे ता माफ करियो ओ कौन आ फिर जोत ते गलती करती नहीं साढ़े शरीर च एक ते रब दी होगी जोत औखा जिहा विशा है समझण समझाउण दा जतन करदे गुरु महाराज कृपा करद एक ते होगी रब दी जोत उहदे गलती करदी नहीं उहदे हरेक च ही है पापी च भी है पुन्नी च भी है जीव जंतुआं च भी एक जिहड़ा गलती करता है जिहड़ा दुख सुख भोगता है जिहड़ा जमदा मरदा है खुशी गमी जिहनूं होंदी उह कौन आ शरीर च जिहड़ा पाठ करन तों बाद कहिंदा भुल चुक दी माफी दिओ
आओ किया बदे दी होमै होम कह लो, मन कह लो, बुद्धि कह लो, जीव आत्मा कह लो, रूह कह लो। जिवें सतगुरु जी कहिंदे नानक तरवर एक फल दोए पंखेरू आहे, आवत जात ना दिसई ना पर पंखी ताहे। एक दरख्त है, ये जड़ा दोए शब्द है, ये डेली दीपक फल दे नाल भी लगता है, पंखियां नाल फल दो ही होते हैं, दुख सुख खुशी गमी आना जाना जमना भरना सर्दी गर्मी रात दिन। नानक तरवर एक फल दोए पंखेरू आए, एक दरख्त ते दो पंछी बैठे ने, एक आउंदा जांदा है दुख सुख भोगदा खुशी गमी बहु रंगी रस भोगिया, दूसरा की है शब्द रहे निर्वाण, जिहड़ा शब्द है कुटस्थ है परमात्मा है जोत है। ता साडे शरीर च दो चीजा ने, एक ते रब दी जोत है जां परमात्मा कह लो जोत कह लो उहदी, ते दूजी है होमै जीव आत्मा अंतकरण दे सहत मन दे सहत जिहड़ी गलती करदी है जिहड़ी सजा भोगदी है। हुण जोत दे हरनाक्ष विच वी सी पर सजा किहदों मिली, वह कौन सी उहदे शरीर च जिहड़ा माड़ा करता गलत करता। वाहिगुरु परमेश्वर जिहड़ा है वह एक शक्ति रूप भी है, बल रूप भी है, जां सौखा जिहा कहा जावे वाहिगुरु की है एक शक्ति एक बल एक ताकत, जिवें वेदां विच लिखिया ना भी आत्मा सत काम है सत संकल्प है। वेदां दे विच की लिखिया वा भी जिहड़ी रूह आ आत्मा वा ये सत काम ते सत संकल्प आ, ये जो सोच ले ना वो कर सकदी है, बंदा जो सोच ले वो कर सकता है। एडी वड्डी शक्ति इहदे च रखी है ते वो जिहड़ी शक्ति है बल रूप है वो कहिंदे परमेश्वर वाहिगुरु है। आप अखाड़ा पाइंदा प्यारा चंडूर कंस केस मराह, बल रूप ही वह आप ही है, तैथों ही बल राम लै नाल बाणा दह सरकाया, तैथों ही बल कृष्ण लै कंस केस ही पकड़ कराया। ता उन्हां च जिहड़ा बल काम करता रामचंद्र च जिहड़ी शक्ति काम करती है, श्री कृष्ण जी ठाकुर जी च जिहड़ी शक्ति काम करती है, वह बल रूप शक्ति रूप परमात्मा है। ਤਾਂ ਬੰਦਾ ਜੋ ਚਾਹੇ ਕਰ ਸਕਦਾ। ਵੇਦ ਕੀ ਕਹਿੰਦੇ ਨੇ ਵੀ ਇਹ ਦ੍ਰਿੜ ਸੰਕਲਪ ਲਵੇ, ਵੇਦ ਤਾਂ ਇੱਥੋਂ ਤੱਕ ਕਹਿੰਦੇ ਨੂੰ 100 ਸਾਲ ਜੀਣ ਦੀ ਇੱਛਾ ਕਰਨੀ ਚਾਹੀਦੀ ਹੈ ਵੀ ਮਹਾਰਾਜ ਮੇਰੀ ਉਮਰ ਵਧਾਈ ਤੇ ਇਕੱਲੀ ਉਮਰ ਨਾ ਵਧਾਈ ਨਾਲ ਮੇਰੇ ਤੋਂ ਚੰਗੇ ਕੰਮ ਵੀ ਕਰਾਈ, ਮਰ ਕੇ ਤੇ ਕੋਈ ਵੀ ਨਹੀਂ ਰਾਜੀ, ਨਾਲ ਮੇਰੇ ਤੋਂ ਪਾਠ ਪੂਜਾ ਵੀ ਕਰਾਈਏ ਵੀ ਲਿਖਿਆ, ਨਾਲ ਮੇਰੇ ਤੋਂ ਕਾਮ ਕ੍ਰੋਧ ਤੋਂ ਵੀ ਬਚਾਈ, ਸੇਵਾ ਸਿਮਰਤ ਬਤੀਤ ਕਰਾਈ। ਤਾਂ ਵਾਹਿਗੁਰੂ ਕੀ ਹੈ ਇੱਕ ਬਲ ਹੈ ਇੱਕ ਤਾਕਤ ਹੈ, ਜਿਵੇਂ ਆਹ ਬਿਜਲੀ ਆ ਇਹ ਐਨਰਜੀ ਆ ਇੱਕ ਤਾਕਤ ਆ। ਹੁਣ ਤੁਸੀਂ ਭਾਵੇਂ ਇਹ ਤੋਂ ਵਧੀਆ ਕੰਮ ਲੈ ਲਓ ਤੇ ਤੁਸੀਂ ਭਾਵੇਂ ਤੋਂ ਮਾੜਾ ਕੰਮ ਲੈ ਲਓ, ਸਾਰੇ ਸਰੀਰਾਂ 'ਚ ਸ਼ਕਤੀ ਬੈਠੀ। ਹੁਣ ਜੇ ਕੋਈ ਬਿਜਲੀ ਦੇ ਇੰਨਾ ਕੁ ਕੰਮ ਲਵੇ ਵੀ ਸਿਰਫ ਘੰਟੀ ਵਜਾਉਣੀ ਹੈ ਜਿਹੜੀ ਬਾਹਰ ਲੱਗੀ ਹੁੰਦੀ ਬਟਨ ਦੱਬ ਕੇ, ਇਹ ਤਾਂ ਕੋਈ ਏਡਾ ਸਵਾਦ ਵਾਲਾ ਕੰਮ ਨਹੀਂ ਤੂੰ ਬਿਜਲੀ ਤੋਂ ਲੈਂਦਾ ਬਈ, ਉਹ ਕੀ ਹੋ ਗਿਆ ਸ਼ੁਦਰ ਕੰਮ ਤੁਸ਼। ਤੇ ਦੂਸਰੇ ਬੰਦੇ ਉਹੀ ਬਿਜਲੀ ਵੱਡੀਆਂ ਵੱਡੀਆਂ ਮਸ਼ੀਨਾਂ ਚਲਾਉਂਦੀ ਹੈ, ਵੱਡੀਆਂ ਵੱਡੀਆਂ ਫੈਕਟਰੀਆਂ ਲੱਗੀਆਂ ਲੋਕਾਂ ਦੇ ਉਪਯੋਗ ਵਾਸਤੇ ਸਹੂਲਤ ਵਾਸਤੇ ਬੜੇ ਬੜੇ ਸਮਾਨ ਬਣਦੇ, ਕੰਮ ਉਹ ਵੀ ਹੈ ਕੰਮ ਇਹ ਵੀ ਹੈ। ਇਸੇ ਤਰ੍ਹਾਂ ਜਿਹੜੇ ਮਹਾਤਮਾ ਨੇ ਉਹ ਵਾਹਿਗੁਰੂ ਰੂਪ ਬਲ
ਕੋਲੋਂ ਇਹ ਕੰਮ ਲੈਂਦੇ ਨੇ ਕਿ ਜੰਮਣ ਵਰਤੋਂ ਰਹਿਤ ਹੁੰਦੇ ਨੇ, ਸਭ ਤੋਂ ਵੱਡਾ ਕੰਮ ਉਹ ਲੈ ਜਾਂਦੇ। ਤੇ ਅਸੀਂ ਜਿਹੜੇ ਸੰਸਾਰੀ ਲੋਕ ਹੁੰਦੇ ਆ, ਸਾਡੀਆਂ ਜਿਹੜੀਆਂ ਇੱਛਾਵਾਂ ਇਹ ਤੁਸ਼ ਦੀਆਂ ਹੁੰਦੀਆਂ, ਛੋਟੀਆਂ ਜਿਹੀਆਂ ਪਰ ਸਾਡੇ ਵਾਸਤੇ ਬੜੀਆਂ ਵੱਡੀਆਂ ਹੁੰਦੀਆਂ ਨੇ। ਉਹੀ ਲੈਂਦੇ ਰਹਿ ਜਾਂਦੇ ਆ ਤੇ ਇਹ ਸਰੀਰ ਖਤਮ ਹੋ ਜਾਂਦਾ ਹੈ। ਤਾਂ ਧਾਰਮਿਕ ਗ੍ਰੰਥ ਕੀ ਕਹਿੰਦੇ ਨੇ, ਗੁਰਬਾਣੀ ਕੀ ਕਹਿੰਦੀ ਹੈ ਵੀ ਬਲ ਰੂਪ ਵੀ ਪਰਮਾਤਮਾ ਹੀ, ਇਹ ਤੋਂ ਉੱਚਾ ਕੰਮ ਲੈਣਾ ਚਾਹੀਦਾ ਹੈ ਇਸ ਸਰੀਰ ਤੋਂ। ਮਹਾਰਾਜ ਕਹਿੰਦੇ ਭਈ ਪ੍ਰਾਪਤ ਮਾਨਕ ਦੇ ਹੋਈ ਆ, ਗੋਬਿੰਦ ਮਿਲਣ ਕੀ ਇਹ ਤੇਰੀ ਪਰੀ ਆ। ਇਹ ਕੰਮ ਇਹ ਤੋਂ ਲੈ ਲੈਣਾ ਚਾਹੀਦਾ ਹੈ। ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸਕਤ ਭਜ ਕੇਵਲ ਨਾ। ਤਾਂ ਧਾਰਮਿਕ ਗ੍ਰੰਥਾਂ ਵਿੱਚ ਕੀ ਲਿਖਿਆ ਹੈ ਵੀ ਬੰਦਾ ਜਿਹੜਾ ਹੈ, ਆਤਮਾ ਜਿਹੜੀ ਹੈ, ਇਹ ਸੱਤ ਕਾਮ ਤੇ ਸੱਤ ਸੰਕਲਪ, ਇਹ ਦ੍ਰਿੜ ਸੰਕਲਪ ਕਰੇ ਤਾਂ ਇਹ ਕੁਝ ਪ੍ਰਾਪਤ ਕਰ ਸਕਦਾ ਹੈ। ਉਦਾਹਰਣ ਦੇ ਤੌਰ ਤੇ ਇੱਕ ਰੇ ਐਵਰੀ ਨਾਂ ਦਾ ਅਥਲੀਟ ਹੋਇਆ, ਬੜਾ ਵੱਡਾ ਖਿਡਾਰੀ। ਉਹ ਜਦੋਂ ਛੋਟਾ ਸੀ ਤਾਂ ਬਹੁਤ ਕਮਜ਼ੋਰ ਸੀ ਤੇ ਕਮਜ਼ੋਰੀ ਕਰਕੇ ਫਿਰ ਉਹਨੂੰ ਪੋਲੀਏ ਦਾ ਸ਼ਿਕਾਰ ਹੋ ਗਿਆ। ਡਾਕਟਰਾਂ ਬੜਾ ਇਲਾਜ ਕੀਤਾ, ਫਿਰ ਡਾਕਟਰ ਸਿਆੜੇ ਸੀ, ਉਹਨਾਂ ਆਖਿਆ ਹੁਣ ਇਹਦਾ ਇਲਾਜ ਦਵਾਈ ਨਹੀਂ ਆ, ਇਹਦਾ ਇਲਾਜ ਇਹ ਆਪ ਹੀ ਆ। ਇਹ ਆਪਣੇ ਮਨ ਚ ਇੱਛਾ ਕਰੇ, ਸੰਕਲਪ ਕਰੇ, ਇਹਦੇ ਅੰਦਰ ਤੁਸੀਂ ਚੇਤਨਾ ਭਰੋ, ਜਾਗਰਤੀ ਭਰੋ, ਇਹਨੂੰ ਪਾਰਕ ਚ ਲੈ ਕੇ ਜਾਇਆ ਕਰੋ ਜਿੱਥੇ ਹੋਰ ਨਿਆਣੇ ਖੇਡਦੇ ਆ। ਹੁਣ ਉੱਥੇ ਲੈ ਕੇ ਜਾਂਦੇ ਤਾਂ ਉਹ ਦੇਖਦਾ ਵੀ ਇਹ ਸਾਰੇ ਭੱਜੇ ਫਿਰਦੇ, ਮੇਰੇ ਤੋਂ ਕਿਉਂ ਨਹੀਂ ਭੱਜਿਆ ਜਾਂਦਾ। ਤਾਂ ਉਹਦੇ ਅੰਦਰ ਫਿਰ ਇੱਕ ਸ਼ਕਤੀ ਜਾਗਰਤ ਹੋਈ, ਦੇਖ ਦੇਖ ਕੇ ਉਹਦੇ ਅੰਦਰ ਇੱਕ ਅੱਗ ਲੱਗਣੀ ਸ਼ੁਰੂ ਹੋਈ ਵੀ ਮੈਂ ਵੀ ਭੱਜਣਾ ਵਾ, ਮੈਂ ਵੀ ਖੇਡਣਾ। ਤੇ ਹੌਲੀ ਹੌਲੀ ਫਿਰ ਜਿਹੜਾ ਪੋਲੀਓ ਦਾ ਸ਼ਿਕਾਰ ਬੱਚਾ ਸੀ ਉਹ ਭੱਜਣ ਲੱਗ ਪਿਆ, ਦੌੜਨ ਲੱਗ ਪਿਆ, ਖੇਡਣ ਲੱਗ ਪਿਆ। ਇੰਨੀ ਦ੍ਰਿੜ ਇੱਛਾ ਸ਼ਕਤੀ। ਗੱਲ ਇੱਥੇ ਨਹੀਂ ਮੁੱਕਦੀ ਫਿਰ ਵੀ ਚਲੋ ਭੱਜਣ ਲੱਗ ਪਿਆ, ਦੌੜਨ ਲੱਗ ਪਿਆ। ਫਿਰ 16 ਜੁਲਾਈ ਨੂੰ ਓਲੰਪਿਕਸ ਹੋਏ ਨਾ ਜਦੋਂ, ਫਿਰ ਉਹਨੇ ਲੰਬੀ ਛਾਲ, ਉੱਚੀ ਛਾਲ ਤੇ ਤੇਰੀ ਛਾਲ ਚ ਸੋਨੇ ਦੇ ਮੈਡਲ ਹਾਸਲ ਕੀਤੇ ਸੀ ਰੇ ਐਵਰੀ ਨੇ। ਜਿਹਨੂੰ ਨਿੱਘੇ ਹੁੰਦੇ ਨੇ ਪੋਲੀਆ ਹੋ ਗਿਆ ਸੀ। ਤਾਂ ਧਾਰਮਿਕ ਗ੍ਰੰਥ ਕੀ ਕਹਿੰਦੇ ਨੇ, ਇਹ ਬੰਦਾ ਸੱਤ ਕਾਮ ਤੇ ਸੱਤ ਸੰਕਲਪ ਹੈ। ਤਾਂ ਵਾਹਿਗੁਰੂ ਕੀ ਹੈ, ਇੱਕ ਤਾਕਤ ਇੱਕ ਬਲ, ਆਪੇ ਹੀ ਬਲ ਪਾਇੰਦਾ ਪਿਆਰਾ। ਤਾਂ ਸਾਡੇ ਸਰੀਰ ਚ ਦੋ ਚੀਜ਼ਾਂ ਨੇ, ਇੱਕ ਤੇ ਹੈ ਪਰਮਾਤਮਾ ਜਿਹੜਾ ਗਲਤੀ ਕਰਦਾ ਹੀ ਨਹੀਂ, ਜੋਤ ਤੇ ਗਲਤੀ ਕਰਦੀ, ਜੋਤ ਤੇ ਹਰਦਾਸ਼ ਵਿੱਚ ਵੀ ਹੈ ਵੀ ਗਲਤੀ ਕਿਹਨੇ ਕੀਤੀ ਜਿਹਨੂੰ ਸਜ਼ਾ ਮਿਲੀ, ਤਾਂ ਉਹਨੂੰ ਜੀਵ ਆਤਮਾ ਕਹਿ ਦਿੰਦੇ ਨੇ। ਹੋਰ ਸੌਖੇ ਜੇ ਸ਼ਬਦਾਂ 'ਚ, ਮੋਟੇ ਜੇ ਸ਼ਬਦਾਂ 'ਚ ਕਹਿਣਾ ਹੋਵੇ ਤੇ ਅਸ਼ੁੱਧ ਹਉਮ ਹੈ, ਸ਼ੁੱਧ ਨਹੀਂ ਅਸ਼ੁੱਧ ਹਉਮ ਹੈ। ਇਸੇ ਤਰ੍ਹਾਂ ਜੋਤ ਪਾਪੀ 'ਚ ਵੀ ਹੈ, ਕੰਸ ਵਿੱਚ ਵੀ ਹੈ, ਪਰ ਵਾਲਾਂ ਤੋਂ ਪੜ ਕੇ ਕਿਉਂ ਧੋਇਆ ਗਿਆ ਕਿ ਉਹਦੇ 'ਚ ਜੋਤ ਨਹੀਂ ਸੀ ਤੇ ਜੋਤ ਤੇ ਗਲਤੀ ਕਰਦੀ ਨਹੀਂ। ਗਲਤੀ ਕੌਣ ਕਰਦਾ ਸਰੀਰ 'ਚ ਜਿਹਨੂੰ ਸਜ਼ਾ ਮਿਲਦੀ, ਉਹਨੂੰ ਸੁਧਾਰਨਾ ਚਾਹੀਦਾ ਹੈ। ਤਾਂ ਮਹਾਰਾਜ ਕੀ ਕਹਿੰਦੇ ਨੇ ਵੀ ਜੋਤ ਤੇ ਹਰੇਕ ਜੀ ਹੈ, ਨਾਨਕ ਤਰਵਰ ਏਕ ਫਲ, ਦੋਏ ਪੰਖੇ ਰੂਆਰ, ਆਪਦ ਜਾਤ ਨਾ ਦੇਸੇ ਨਾ ਪਰ ਪੰਖੀ ਤਾਏ, ਬਹੁ ਰੰਗੀ ਰਸ ਭੋਗਿਆ ਸ਼ਬਦ ਰਹੇ ਨਿਰਵਾਣ। ਤਾਂ ਦੂਸਰਾ ਭਰਮ ਕੀ ਹੈ, ਕਰਤ੍ਰਿਤ ਭਰਮ, ਦੇਖਦੀਆਂ ਅੱਖਾਂ ਨੇ, ਸੁਣਦੇ ਕੰਨ ਨੇ, ਸੋਚਦਾ ਸੰਕਲਪ ਵਿਕਲਪ ਮਨ ਕਰਦਾ ਹੈ, ਫੁਰਨੇ ਮਨ ਕਰਦਾ ਹੈ, ਤੇ ਬੰਦਾ ਆਪਦੇ ਚ ਹਉਮੈ ਲੈ ਆਉਂਦਾ ਹੈ ਕਿ ਸਭ ਕੁਝ ਮੈਂ ਕਰਦਾ। ਤੇ ਜਿਹੜਾ ਕਰਦਾ ਹੈ ਫਿਰ ਉਹਨੂੰ ਸਜ਼ਾ ਵੀ ਭੋਗਣੀ ਪੈਂਦੀ ਹੈ। ਜਬ ਲੱਗ ਜਾਂਦੇ ਹੋ ਕਿਸ਼ ਕਰਦਾ ਤਬ ਲੱਗ ਗਰਭ ਜੋਤ ਮੈਂ ਫਿਰਦਾ। ਤੇ ਜਦੋਂ ਸਰੀਰ ਦੇ ਮਨ ਦੇ ਧਰਮਾਂ ਤੋਂ, ਬੁੱਧੀ ਦੇ ਧਰਮਾਂ ਤੋਂ ਰਹਿਤ ਹੋ ਗਿਆ
ਤਾਂ ਫਿਰ ਨਰਲੇ ਤਾਂ ਜਿਹੜੇ ਮਨ ਤੋਂ ਰਹਿਤ ਹੋ ਗਏ ਬੁੱਧੀ ਦੇ ਧਰਮਾਂ ਤੋਂ ਰਹਿਤ ਹੋ ਗਏ ਉਹ ਫਿਰ ਕਹਿੰਦੇ ਨੇ ਵੀ ਸਭ ਕੁਝ ਵਾਹਿਗੁਰੂ ਹੀ ਕਰਦਾ ਉੱਥੇ ਗਲਤੀ ਕੋਈ ਨਹੀਂ। ਅੱਗੇ ਫਿਰ ਸੰਗ ਭਰਮ ਮੰਨਿਆ ਹੈ ਆਪਦੇ ਆਪ ਨੂੰ ਸਰੀਰ ਮੰਨਣਾ ਕਿ ਮੈਂ ਸਰੀਰ ਹਾਂ। ਅੱਗੇ ਫਿਰ ਵਿਕਾਰ ਭਰਮ ਮੰਨਿਆ ਹੈ ਦੁੱਧ ਵਿਗੜ ਕੇ ਦਹੀਂ ਬਣਦਾ ਹੈ ਇਹਦਾ ਬ੍ਰਹਮ ਹੀ ਬਦਲ ਕੇ ਸੰਸਾਰ ਬਣ ਗਿਆ ਹੈ। ਅੱਗੇ ਫਿਰ ਅਖੀਰ ਤੇ ਬ੍ਰਹਮ ਤੋਂ ਇਧਰ ਇਹ ਸੰਸਾਰ ਜਿਹੜਾ ਜਗਤ ਸਤ ਇਹਦੀ ਵੱਖਰੀ ਸੱਤਤਾ ਮੰਨੀ ਹੈ ਇਹ ਸੱਚਾ ਹੈ ਇਹਦੀ ਵੱਖਰੀ ਇੱਕ ਹੋਂਦ ਹੈ ਰੱਬ ਨਾਲੋਂ ਵੀ ਵੱਖਰੀ ਰੱਬ ਵੱਖਰਾ ਤੇ ਵੀ ਵੱਖਰਾ ਪਰ ਜਿਹੜੀ ਇਹਦੇ ਵਿੱਚ ਸਤਤਾ ਮਹਿਸੂਸ ਹੁੰਦੀ ਹੈ ਸੱਚਤਾ ਹੀ ਮਹਿਸੂਸ ਹੁੰਦੀ ਹੈ ਉਹ ਪਰਮਾਤਮਾ ਦੀ ਹੈ ਤਾਂ ਇਹ ਤਾਂ ਇਹ ਭਰਮ ਮੰਨੇ ਗਏ ਨੇ ਜਿਹੜੇ ਵਾਹਿਗੁਰੂ ਦਾ ਨਾਮ ਜਪਣ ਚ ਬਾਧਕ ਨੇ ਰੱਬ ਵਾਲੇ ਬੰਨੇ ਤੁਰ ਨਹੀਂ ਦਿੰਦੇ ਹਨ। ਇਹਨਾਂ ਦਾ ਬੜਾ ਵੱਡਾ ਵਿਸਥਾਰ ਹੈ ਤੇ ਗੁਰਬਾਣੀ ਨੇ ਤੇ ਇੱਕ ਪੰਕਤੀ ਜੀ ਗੱਲ ਨਿਬੇੜੀ ਹੈ ਮਾਧਵੇ ਕਿਆ ਕਹੀਏ ਭਰਮ ਐਸਾ ਜੈਸਾ ਮਾਨੀਏ ਹੋਏ ਨਾ ਤੈਸਾ ਜਿਹੋ ਜਿਹਾ ਮੰਨਦੇ ਆ ਉਹੋ ਜਿਹਾ ਹੁੰਦਾ ਨਹੀਂ ਹੈ। ਜਿਵੇਂ ਦੇਖਣ ਦੇ ਵਿੱਚ ਕੀ ਹੈ ਪਈ ਤੇ ਰੱਸੀ ਸੀ ਪਰ ਹਨੇਰੇ ਚ ਕੀ ਦਿਖਿਆ ਸੱਪ ਹੈ ਤਾਂ ਵਾਹਿਗੁਰੂ ਪਰਮੇਸ਼ਰ ਪਰ ਅਗਿਆਨਤਾ ਕਰਕੇ ਸੰਸਾਰ ਦੇਖਦਾ ਹੈ ਆਪਣਾ ਦੇਖਦਾ ਹੈ ਪਰਾਇਆ ਦੇਖਦਾ ਹੈ ਮਿੱਤਰ ਦੇਖਦੇ ਨੇ ਸੱਜਣ ਦੇਖਦੇ ਤਾਂ ਬ੍ਰਹਮ ਗਿਆਨੀ ਜਾਂਦਾ ਉਹਨਾਂ ਨੂੰ ਕੀ ਦੇਖਦਾ ਬ੍ਰਹਮ ਦੀਸ਼ ਬ੍ਰਹਮ ਸੁਣੀਐ ਏਕ ਏਕ ਵਖਾਣੀ ਗਏ ਆਤਮ ਪਸਾਰਾ ਕਰਨ ਹਾਰਾ ਬ੍ਰਹਮ ਬਿਨਾ ਨਹੀਂ ਜਾਣੀ। ਤਾਂ ਗੁਰਬਾਣੀ ਨੇ ਇਹਦਾ ਇੱਕ ਹੀ ਸਾਧਨ ਦੱਸਿਆ ਵਾ ਵੀ ਹਰ ਜਗ੍ਹਾ ਪਰਮਾਤਮਾ ਦੇਖੋ ਸਾਰੇ ਭਰਮ ਆਪੇ ਖਤਮ ਹੋ ਜਾਂਦੇ। ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹੇ ਵਾਹਿਗੁਰੂ ਪਰਮੇਸ਼ਰ ਜੀ ਜਿਵੇਂ ਅਸੀਂ ਜੀਵ ਭਰਮ ਦੇ ਵਿੱਚ ਫਸੇ ਹੋਏ ਹਾਂ ਆਪ ਦਾ ਸਰੂਪ ਭਰਮ ਤੋਂ ਰਹਿਤ ਹੈ ਐਸੇ ਸਰੂਪ ਨੂੰ ਸੱਚੇ ਪਾਤਸ਼ਾਹ ਕਹਿੰਦੇ ਮੇਰੀ ਨਮਸਕਾਰ ਹੈ ਨਮਸਤੰ ਨਿਰਦੇਸੇ ਨਮਸਤੰ ਨਿਰਭੇਸੇ ਦੇਸ਼ ਜਗ੍ਹਾ ਦੇਸ਼ ਕਰਕੇ ਵੀ ਵਾਹਿਗੁਰੂ ਦਾ ਅੰਤ ਨਹੀਂ ਕਾਲ ਕਰਕੇ ਵੀ ਅੰਤ ਨਹੀਂ। ਏਦਾਂ ਨਹੀਂ ਹੁੰਦਾ ਵੀ ਇਸ ਦੇਸ਼ ਚ ਹੈ ਤੇ ਉਸ ਦੇਸ਼ ਚ ਨਹੀਂ ਜਿਵੇਂ ਜਿਹੜੇ ਹਿੰਦੁਸਤਾਨ ਚ ਪਾਠ ਪੂਜਾ ਬਹੁਤੀ ਹੁੰਦੀ ਕਰਕੇ ਭਾਰਤ ਵਰਸ਼ ਨੂੰ ਧਾਰਮਿਕ ਗ੍ਰੰਥਾਂ ਚ ਲਿਖਿਆ ਵੀ ਇੱਥੇ ਹੀ ਰੱਬ ਮਿਲਦਾ ਹੈ ਉੱਧਰ ਨਹੀਂ ਮਿਲਦਾ ਅਮੈਰੀਕਾ ਕਨੇਡਾ ਚ ਪਰ ਸਾਰੇ ਕਥਾਵਾਂ ਚ ਉੱਧਰ ਹੀ ਜਾਂਦੇ ਨਾਲੇ ਕਹਿੰਦੇ ਰੱਬ ਉੱਧਰ ਨਹੀਂ ਮਿਲਦਾ ਇੰਡੀਆ ਚ ਮਿਲਦਾ ਭਾਰਤ ਵਰਸ਼ ਚ ਮਿਲਦਾ ਤਾਂ ਇਹੋ ਜਿਹੀ ਗੱਲ ਨਹੀਂ। ਹਾਂ ਜਿੱਥੇ ਸੇਵਾ ਸਿਮਰਨ ਸਤਸੰਗ ਹੁੰਦਾ ਉੱਥੇ ਛੇਤੀ ਮਿਲਦਾ ਹੈ ਇੰਨਾ ਫਰਕ ਸੰਗਤ ਕਾ ਗੁਣ ਬਹੁਤ ਅਧਿਕਾਈ ਪਰ ਸੂਆ ਗਰਗ ਉਹਦਾ ਤਾਂ ਦੇਸ਼ ਕਰਕੇ ਉਹਦਾ ਅੰਤ ਨਹੀਂ ਵੀ ਇਸ ਜਗ੍ਹਾ ਤੇ ਰੱਬ ਹੈ ਤੇ ਉਸ ਜਗ੍ਹਾ ਤੇ ਹੈ ਨਹੀਂ ਤੇ ਕਾਰ ਕਰਕੇ ਵੀ ਅੰਤ ਨਹੀਂ ਵੀ ਫਲਾਨੇ ਟਾਈਮ ਰੱਬ ਹੁੰਦਾ ਸੀ ਹੁਣ ਨਹੀਂ ਹੈਗਾ ਪਹਿਲਾਂ ਰੱਬ ਹੁੰਦਾ ਸੀ ਹੁਣ ਨਹੀਂ ਹੈਗਾ ਇਹੋ ਜਿਹੀ ਗੱਲ ਨਹੀਂ ਤੇ ਵਸਤੂ ਕਰਕੇ ਵੀ ਅੰਤ ਨਹੀਂ ਜਿਵੇਂ ਕੋਈ ਵਸਤੂ ਇੱਥੇ ਹੋਵੇ ਉੱਧਰ ਨਾ ਹੋਵੇ ਉਹ ਤਾਂ ਹਰ ਵਸਤੂ ਚ ਹਰ ਸਮੇਂ ਚ ਹਰ ਜਗ੍ਹਾ ਤੇ ਸਭ ਕੁਝ ਉਹਦੇ ਚ ਹੀ ਹੈ ਤੇ ਉਹ ਸਾਰਿਆਂ ਦੇ ਵਿੱਚ ਹੈ ਤਾਂ ਇਸ ਪ੍ਰਕਾਰ ਇਹ ਸੱਚੇ ਪਾਤਸ਼ਾਹ ਆਪ ਜੀ ਦੇਸ਼ ਦੀ ਹੱਦ ਕਾਲ ਦੀ ਹੱਦ ਵਸਤੂ ਦੀ ਹੱਦ ਤੋਂ ਰਹਿਤ ਹੋ ਆਪ ਜੀ ਦੇ ਸਰੂਪ ਨੂੰ ਨਮਸਕਾਰ ਹੈ ਜਾਂ ਦੇਸ਼ ਕਹਿੰਦੇ ਨੇ ਆਦੇਸ਼ ਆਗਿਆ ਨਿਰਦੇਸ਼ ਵਿੱਚੋਂ ਕੀ ਨਿਕਲਿਆ ਨਿਰ ਤੇ ਆਦੇਸ਼ ਆਦੇਸ਼ ਮੈਨੇ ਆਗਿਆ ਆਗਿਆ ਮੈਨੇ ਹੁਕਮ ਵਾਹਿਗੁਰੂ ਪਰਮੇਸ਼ਰ ਜੀ ਦੇ ਉੱਤੇ ਕਿਸੇ ਦਾ ਹੁਕਮ ਨਹੀਂ ਚੱਲਦਾ ਕੋਈ ਕਾਨੂੰਨ ਲਾਗੂ ਨਹੀਂ ਹੁੰਦਾ ਸੰਸਾਰ ਦਾ ਹਾਂ ਵਾਹਿਗੁਰੂ ਦੇ ਹੁਕਮ ਚ ਸਭ ਚੱਲਦਾ ਹੈ ਹੁਕਮ ਹੀ ਹੋ ਮਨਾਕਾਰ ਪਰ ਇਹਨਾਂ ਦਾ ਕੋਈ ਹੁਕਮ ਨਹੀਂ ਤੁਸੀਂ ਦੱਸ ਸਕਦੇ ਜਿਹੜਾ ਉਹਦੇ ਤੇ ਵੀ ਚੱਲਦਾ ਹੁਕਮ ਨਾ ਕਹਿਆ
या होर स्वरूप की व्याख्या नहीं कोई कर सकता है। नमस्तन निर्देशे महात्मा दे अर्थ कीते, जिवें अकबर बादशाह को उन्हां दी भी साखी बढ़ाई है किसी ने, महाराजा जनक की भी बढ़ाई है, हम पता नहीं दोवें चों सच्ची कि साखी एक होंगी है जोड़ सारे लिखते बादशाह के नाल चंगी वेख। महाराजा जनक ब्रह्म ज्ञानी जनक की साखी भी आती है कि एक महात्मा नाल गुस्से हो गए, गुस्से जाके क्या दफा हो जा निकल जाए। इसे तरह अकबर बादशाह की भी आती है, किसी ने बड़ी ओरी सिफत की सलाह की, इथों तक कहता तू तो खुदा नाल भी उच्चा हो। तो जेडे वजीर होंगे ना ये सच घट ही दसते होंगे, जो रात को तो ना रात कही जाना, दिन को तो दिन कही जाना, सानू की उन्हें होर मसाला पाना होंगे। तो जोड़ा वजीर से बीरबल अकबर उन्होंने पूछता वा भी ये मैनू कह दिया भी तू खुदा नालों भी वड्डा बीरबल, कोई इदा का काम है जोड़ा खुदा नहीं कर सकता तो मैं कर सकता। बीरबल कहता जी एक काम है का। वो केड़ा? वो तू कर सकता खुदा नहीं कर सकता। वो की के तू आप दे देश विचों काट सकता, देश निकाला दे सकता वा, भी तेरा देश कितों तक दोस्तान हो गया जा काबल कंधार तक ताड़ा राज है, इहदे विचों तुसी किसे बंदे नूं कढ सकदे हो, देश निकाला दे सकदे हो, पर वाहिगुरू ये काम नहीं कर सकता, खुदा ये काम नहीं कर सकता। कहिंदा क्यों? कहिंदा खुदा दी ते जरे जरे ते बादशाही आ तेरी ते दोस्तां च मुक जांदी, इत्थे वी आके लगदे पई तेरी बादशाही कुछ सेदे है, वाहिगुरु की पातशाही ते जिने ब्रह्मांड ने सारे ची सब जगह वह हुक्म चलता है। इस करके सच्चे पातशाह तुसी देश वाली जी हदबंदी है ना, भी हदबंदी होंगी है देश की इन्नी है देश की इन्नी, इदा तिरते लागू नहीं होंगी भी महाराज जी भी तुसी इत्थे हैगे हो ते उत्थे नहीं हैगे, इस जगह ते हैगे हो ते उस जगह ते नहीं हैगे। इस करके सच्चे पातशाह कहते ऐसा वाहिगुरु जिहड़ा देश काल वस्तु हदबंदी तो रहत है उन्हों मेरी सच्चे पातशाह कहते नमस्कार है। नमस्तन निर्भेसे नमस्कार है निररहत भेस भेखा तो, जिवें जोगी भेख है जंगम भेख है, होर भी बड़े भेख मने गए ने, ये भेख धारण करके सिर्फ कपड़े पा के जे कोई कवे भी जोगी बन जाता होगा रब मिल पैंदा होगा ते नहीं, अंजन माहे निरंजन रही है जोगी कही है सोई गली जोग ना हुई। कपड़े पा के भेख धारण करके योग की प्राप्ति नहीं होती, आप भेख के अधीन नहीं हो, योगियों के अधीन हो, जंगम के भेख के अधीन हो, प्रेम भावना के अधीन हो। धन गुरु गोबिंद सिंह महाराज कहते जिहड़ा वाहिगुरु भेखा तो रहत है उन्हों मेरी नमस्कार है। तो सच्चे पातशाह कृपा करते हुए फरमाते हैं समा काफी हो चुका है, ओइयां भुला चुका दी खिमा, अगे वास्ते सारी संगत दे समात बख्शरी जी सतगुरु कृपा करन अपने चरणा च हाजरी प्रवान कर, धन बाबा जवाहरदास जी अपने चरणा च हाजरी प्रवान कर, ओइयां भुला चुका दी खिमा जी, लेख है कते नशुटी है खिल खिल भूलण हार, बख्शन हार बख्शल है नानक पार उतार। नमस्तं निरकर्मे नमस्तं निरपरमे
नमस्तं निर्देशे नमस्तं निर्देशे